ਤਨ ਸਿਰੀ ਗੁਰ ਗ੍ਰੰਥ ਸਾਹਿਬ ਸਤਗੁਰ ਸਚੇ ਪਾਸ਼ਾ ਜੀ ਦੇ ਦਰੋਂ ਕਰੋ ਸਾਜੇ ਨਿਵਾਜੇ ਗੁਰੂ ਰੂਪ ਗੁਰੂ ਪਿਆਰੇ ਪੰਥ ਖਾਲਸਾ ਜੀ ਕਜਵਾਤ ਕੇ ਫਤਹਿ ਦੀ ਸਾਂਝ ਪਾਉਣਾ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਅਸਾ ਮਹੱਲਾ ਪੰਜਵਾਂ ਦਾਨ ਦੇ ਕਰ ਪੂਜਾ ਕਰਨਾ ਲੈਤ ਦੇਤ ਉਨਮੂਕਰ ਪਰਨਾ ਜਿਤਦਰ ਤੁਮ ਹੈ ਬ੍ਰਾਹਮਣ ਜਾਣਾ ਤਿਤਦਰ ਤੂੰ ਹੀ ਹੈ ਪਛਤਣਾ ਐਸੇ ਬ੍ਰਾਹਮਣ ਡੂਬੇ ਭਾਈ ਨਿਰਾਪਰਾਧ ਚਿਤਵਹਿ ਬੁਰਿਆਈ ਰਹਾਉ ਅੰਤਰ ਲੋਭ ਫਿਰ ਹੈ ਹਲਕਾਏ ਨਿੰਦਾ ਕਰਹੈ ਸਿਰ ਭਾਰ ਉਠਾਏ ਮਾਇਆ ਮੁਠਾ ਚੇਤੈ ਨਾਹੀ ਪਰਮੇ ਭੂਲਾ ਬਹੁ ਤਾਰਾਹੀ ਬਾਹਰ ਭੇਖ ਕਰਹਿ ਕਨੇਰੇ ਅੰਤਰ ਵਿਖਿਆ ਉਤਰੀ ਘੇਰੇ ਅਵਰ ਉਪਦੇਸੈ ਆਪ ਨ ਬੂਜੈ ਐਸਾ ਬ੍ਰਾਹਮਣ ਕਹੀ ਨ ਸੀਜੈ ਮੂਰਖ ਬਾਮਣ ਪ੍ਰਭੂ ਸਮਾਲ ਦੇਖਤ ਸੁਨਤ ਤੇਰੇ ਹੈ ਨਾਲ ਕਹੋ ਨਾਨਕ ਜੇ ਹੋ ਵੀ ਭਾਗ ਮਾਨ ਛੋੜ ਗੁਰ ਚਰਣੀ ਲਾਗ ਆਸਾ ਮਹਲਾ 5 ਦੁਖ ਰੋਗ ਭਏ ਗਤ ਤਨ ਤੇ ਮਨ ਨਿਰਮਲ ਹਰ ਹਰ ਗੁਣ ਗਾਏ ਭਏ ਆਨੰਦ ਮਿਲ ਸਾਧੂ ਸੰਗ ਅਬ ਮੇਰਾ ਮਨ ਕਤਹੀ ਨਾ ਜਾਏ ਤਪਤ 부ਜੀ ਗੁਰ ਸਬਦੀ ਮਾਏ ਬੇਨਸ ਗयो ਤਾਪ ਸਭ ਸਹਸਾ ਗੁਰ ਸੀਤਲ ਮਿਲਿਓ ਸਹਜ ਸੁਭਾਇ ਰਹਾਉ ਤਾਵਤ ਰਹੇ ਏਕ ਇਕ ਬੂਝਿਆ ਆਏ ਬਸੇ ਅਬ ਨਹਿਚਲ ਥਾਇ ਜਗਤ ਉਧਾਰਨ ਸੰਤ ਤੁਮਾਰੇ ਦਰਸ਼ਨ ਪੇਖਤ ਰਹੇ ਅਗਾਏ ਜਨਮ ਦੋਖ ਪਰੇ ਮੇਰੇ ਪਾਛੈ ਅਬ ਪਕਰੇ ਨਹਿਚਲ ਸਾਧੂ ਪਾਇ ਸਹਿਜ ਧੁਨ ਗਾਵੇ ਮੰਗਲ ਮਨੁਆ ਅਬ ਤਾਕੋ ਫਨ ਕਾਲ ਨਾ ਖਾਇ ਕਰਨ ਕਾਰਨ ਸਮਰਥ ਹਮਾਰੇ ਸੁਖਦਾਈ ਮੇਰੇ ਹਰ ਹਰ ਰਾਇ ਨਾਮ ਤੇਰਾ ਜਬ ਜੀਵੇ ਨਾਨਕ ਓਤ ਪੋਤ ਮੇਰੇ ਸੰਗ ਸਹਾਈ ਆਸਾ ਮਹਲਾ 5 ਅਰੜਾਵੇ ਬਿਲ ਲਾਵੇ ਨਿੰਦਕ ਪਾਰ ਬ੍ਰਹਮ ਪਰਮੇਸ਼ਰ ਬਿਸਰਿਆ ਆਪਣਾ ਕੀਤਾ ਪਾਵੈ ਨਿੰਦਕ ਰਹਾਉ ਜੇ ਕੋਈ ਉਸਕਾ ਸੰਗੀ ਹੋਵੈ ਨਾਲੇ ਲਏ ਸਿਧਾਵੈ ਅਣਹੋਂਦਾ ਅਜਗਰ ਭਾਰ ਉਠਾਏ ਨਿੰਦਕ ਅਗਨੀ ਮਾਹੇ ਜਲਾਵੈ ਪਰਮੇਸ਼ਰ ਕੈ ਦਵਾਰੈ ਜੇ ਹੋਏ ਬਤੀਤੈ ਸੋ ਨਾਨਕ ਆਖ ਸੁਣਾਵੈ ਬਗਤ ਜਨਾ ਕੋ ਸਦਾ ਆਨੰਦ ਹੈ ਹਰ ਕੀਰਤਨ ਗਾਏ ਬਿਗਸਾਵੈ ਆਸਾ ਮਹਿਲਾ ਪੰਜਵਾ ਜਉ ਮੈਂ ਕੀਓ ਸਗਲ ਸੀਗਾਰਾ ਤਉ ਪੀ ਮੇਰਾ ਮਨ ਨਾ ਪਤੀਆਰਾ ਅਨੇਕ ਸੁਗੰਧਤ ਤਨ ਮਹਿ ਲਾਵੋ ਉਹ ਸੁਖ ਤਿਲ ਸਮਾਨ ਨਹੀਂ ਪਾਵੋ ਮਨ ਮਹਿ ਚਿਤਵੋ ਐਸੀ ਅਸਾਈ ਪ੍ਰਯ ਦੇਖਤ ਜੀਵੋ ਮੇਰੀ ਮਾਈ ਮਾਈ ਕਹ ਕਰਉ ਇਹ ਮਨ ਨਾ ਧੀਰੈ ਪ੍ਰਯ ਪ੍ਰੀਤਮ ਬੈਰਾਗਹਿ ਰਹਾਉ ਵਸਤਰ ਵਿਭੂਖਨ ਸੁਖ ਬਹੁਤ ਵਿਸੇਖੈ ਓਏ ਵੀ ਜਾਨੋ ਕਿਤੈ ਨਾ ਲੇਖੈ ਪਤ ਸੋਭਾ ਅਰਮਾਨ ਮਹਤ ਆਗਿਆਕਾਰੀ ਸਗਲਾ ਜਗਤ ਗ੍ਰਹਿ ਐਸਾ ਹੈ ਸੁੰਦਰ ਲਾਲ ਪ੍ਰਭ ਭਾਵਾ ਤਾਂ ਸਦਾ ਨਿਹਾਲ ਵਿੰਜਨ ਭੋਜਨ ਅਨੇਕ ਪ੍ਰਕਾਰ ਰੰਗ ਤਮਾਸੇ ਬਹੁਤ ਵਿਸਥਾਰ ਰਾਜ ਮਿਲਖ ਅਰ ਬਹੁਤ ਫਰਮਾਇਸ ਮਨ ਨਹੀਂ ਧਰਾਪੈ ਤ੍ਰਿਸ਼ਨਾ ਨਾ ਜਾਇਸ ਬਿਨ ਮਿਲਵੇ ਇਹੋ ਦਿਨ ਨਾ ਬਿਹਾਵੈ ਮਿਲੇ ਪ੍ਰਭੂ ਤਾਂ ਸਭ ਸੁਖ ਪਾਵੈ ਖੋਜਤ ਖੋਜਤ ਸੁਣੀ ਇਹ ਸੋਏ ਸਾਥ ਸੰਗਤ ਬਿਨ ਤਰਿਓ ਨ ਕੋਇ ਜਿਸ ਮਸਤਕ ਭਾਗ ਤਿਨ ਸਤ ਗੁਰ ਪਾਇਆ ਪੂਰੀ ਆਸਾ ਮਨ ਤ੍ਰਿਪਤਾਇਆ ਪ੍ਰਭ ਮਿਲਿਆ ਤਾ ਚੂਕੀ ਡੰਝਾ ਨਾਨਕ ਲਦਾ ਮਨ ਤਨ ਮੰਝਾ ਆਸਾ ਮਹਲਾ 5 ਪੰਜਵਾਂ ਪੰਚ ਪਦੇ ਪ੍ਰਥਮੇ ਤੇਰੀ ਨੀਕੀ ਜਾਤ ਦੁਤਿਆ ਤੇਰੀ ਮਨਿਆ ਪਾਂਤ ਤ੍ਰਿਤਿਆ ਤੇਰਾ ਸੁੰਦਰ ਥਾਨ ਵਿਗੜ ਰੂਪ ਮਨ ਮਹਿ ਅਬਮਾਨ ਸੋਹਣੀ ਸਰੂਪ ਸੁਜਾਨ ਵਿਚਖਣ ਅਤ ਗਰਬੈ ਮੋਹ ਫਾਕੀ ਤੂੰ ਰਹਾਉ ਅਤ ਸੂਚੀ ਤੇਰੀ پاک ਸਾਲ ਕਰ ਇਸਨਾਨ ਪੂਜਾ ਤਿਲਕ ਲਾਲ ਗੱਲਿ ਗਰਬਹਿ ਮੁਖ ਗੋਵਹਿ ਗਿਆਨ ਸਭ ਬਿਦ ਖੋਈ ਲੋਭ ਸਵਾਨ ਕਾਪਰ ਪਹਿਰੈ ਭੋਗਹਿ ਭੋਗ ਆਚਾਰ ਕਰਹਿ ਸੋਭਾ ਮਹਿ ਲੋਗ ਚੋਆ ਚੰਦਨ ਸੁਗੰਧ ਵਿਸਥਾਰ ਸੰਗੀ ਖੋਟਾ ਕ੍ਰੋਧ ਚੰਡਾਲ ਅਵਰ ਜੋਨ ਤੇਰੀ ਪਨਹਾਰੀ ਇਸ ਧਰਤੀ ਮਹਿ ਤੇਰੀ ਸਿਕਦਾਰੀ ਸੋਇਨਾ ਰੂਪਾ ਤੁਝ ਪਹਿ ਦਾਮ ਸੀਲ ਬਿਗਾਰਿਓ ਤੇਰਾ ਕਾਮ ਜਾ ਕਉ ਦ੍ਰਿਸ਼ਟ ਮਯਾ ਹਰ ਰਾਇ ਸਾਬੰਦੀ ਤੇ ਲਈ ਛਡਾਇ ਸਾਧ ਸੰਗ ਮਿਲ ਹਰ ਰਸ ਪਾਇਆ ਕਹੋ ਨਾਨਕ ਸਫਲ ਓਹ ਕਾਇਆ ਸਭ ਰੂਪ ਸਭ ਸੁਖ ਬਨੇ ਸੁਹਾਗਨ ਅਤ ਸੁੰਦਰ ਵਿਚਖਨ ਤੂ ਰਹਾਉ ਦੂਜਾ ਆਸਾ ਮਹੱਲਾ ਪੰਜਵਾ ਇੱਕ ਤੁਕੇ ਦੋ ਜਾਵਤ ਦੀਸੈ ਤਿਸ ਸਰ ਪਰ ਮਰਣਾ ਮੋਆ ਹੋਵੈ ਤਿਸ ਨਹਿ ਚਲ ਰਹਿਣਾ ਜੀਵਤ ਮੋਏ ਮੋਏ ਸੇ ਜੀਵੇ ਹਰ ਹਰ ਨਾਮ ਔਖਦ ਮੁਖ ਪਾਇਆ ਗੁਰ ਸਬਦੀ ਰਸ ਅੰਮ੍ਰਿਤ ਪੀਵੇ ਰਹਾਉ ਕਾਚੀ ਮਟਕੀ ਬਿਨਸ ਬਿਨਾਸਾ ਜਿਸ ਛੂਟਾ ਤ੍ਰਿਕੁਟੀ ਤਿਸ ਨਿਜ ਘਰਵਾਸਾ ਊਚਾ ਚੜੈ ਸੋ ਪਵੈ ਪਿਆਲਾ ਧਰਨ ਪੜੈ ਤਿਸ ਲਗੈ ਨ ਕਾਲਾ ਭ੍ਰਮਤ ਫਿਰੈ ਤਿਨ ਕਿਛੂ ਨ ਪਾਇਆ ਸੇ ਅਸਥਿਰ ਜਿਨ ਗੁਰ ਸ਼ਬਦ ਕਮਾਇਆ ਜਿਉ ਪਿੰਡ ਸਭ ਹਰ ਕਾਮਾਲ ਨਾਨਕ ਗੁਰ ਮਿਲ ਭਏ ਨਿਹਾਲ ਆਸਾ ਮਹਿਲਾ ਪੰਯਵਾ ਪੁੱਤਰੀ ਤੇਰੀ ਵਿਦ ਕਰ ਠਾਟੀ ਜਾਨ ਸਤ ਕਰ ਹੋਏਗੀ ਮਾਟੀ ਮੂਲ ਸੰਭਾਲੋ ਅਚੇਤ ਗਵਾਰਾ ਇਤਨੇ ਕੋ ਤੁਮ ਕਿਆ ਗਰਬੇ ਰਹਾਉ ਤੀਨ ਸੇਰ ਕਾ ਦਿਹਾੜੀ ਮਹਿਮਾਨ ਅਵਰ ਵਸਤ ਤੁਜ ਪਾਹੇ ਅਮਾਨ ਬਿਸਟਾ ਅਸਤ ਰਕਤ ਪਰੇਟੇ ਚਾਮ ਇਸ ਉਪਰ ਲੈ ਰਾਖਿਓ ਗੁਮਾਨ ਇਕ ਵਸਤ ਬੂਝੈ ਤਾਂ ਹੋਵੇ ਪਾਕ ਬਿਨ ਬੂਝੇ ਤੂੰ ਸਦਾ ਨਾ ਪਾਕ ਕਹੋ ਨਾਨਕ ਗੁਰ ਕਉ ਕੁਰਬਾਨ ਜਿਸ ਤੇ ਪਈਐ ਹਰ ਪੁਰਖ ਸੁਜਾਨ ਆਸਾ ਮਹਲਾ 5 ਇਕ ਤੁਕੇ ਚੌਪਦੇ ਇਕ ਘੜੀ ਦਿਨ ਸਮੋ ਕਉ ਬਹੁਤ ਦਿਹਾਰੇ ਮਨ ਨਾ ਰਹਿ ਕੈਸੇ ਮਿਲੋਂ ਪਿਆਰੇ ਇਕ ਪਲ ਦਿਨਸ ਮੋਕੋ ਕਬ ਹੋ ਨ ਬਿਹਾਵੇ ਦਰਸ਼ਨ ਕੀ ਮਨ ਆਸ ਕਨੇਰੀ ਕੋਈ ਐਸਾ ਸੰਤ ਮੋਕੋ ਪਿਰਹਿ ਮਿਲਾਵੇ ਰਹਾਉ ਚਾਰ ਪਹਿਰ ਚਹ ਜੁਗ ਹੈ ਸਮਾਨੇ ਰੈਣ ਭਈ ਤਬ ਅੰਤ ਨ ਜਾਣੇ ਪੰਜ ਦੂਤ ਮਿਲ ਪਿਰ ਹੋ ਵਿਛੋੜੀ ਭ੍ਰਮ ਭ੍ਰਮ ਰੋਵੇ ਹਾਥ ਪਛੋੜੀ ਜਨ ਨਾਨਕ ਕਉ ਹਰ ਦਰਸ ਦਿਖਾਇਆ ਆਤਮ ਚੀਨ ਪਰਮ ਸੁਖ ਪਾਇਆ ਆਸਾ ਮਹਲਾ ਪੰਜਵਾ ਹਰ ਸੇਵਾ ਮਹਿ ਪਰਮ ਨਿਧਾਨ ਹਰ ਸੇਵਾ ਮੁਖ ਅੰਮ੍ਰਿਤ ਨਾਮ ਹਰ ਮੇਰਾ ਸਾਥੀ ਸੰਗ ਸਖਾਈ ਦੁਖ ਸੁਖ ਸਿਮਰੀ ਤਹਿ ਮੌਜੂਦ ਜਮ ਬਪਰਾ ਮੋਕੋ ਕਹ ਡਰਾਈ ਰਹਾਉ ਹਰ ਮੇਰੀ ਓਟ ਮੈਂ ਹਰ ਕਾ ਤਾਣ ਹਰ ਮੇਰਾ ਸਖਾ ਮਨ ਮਾਹੇ ਦੀ ਬਾਣ ਹਰ ਮੇਰੀ ਪੂੰਜੀ ਮੇਰਾ ਹਰ ਵੇ ਸਾਹ ਗੁਰਮੁਖ ਧਨ ਖੱਟੀ ਹਰ ਮੇਰਾ ਸਾਹ ਗੁਰ ਕਿਰਪਾ ਤੇ ਇਹ ਮਤ ਆਵੈ ਜਨ ਨਾਨਕ ਹਰ ਕੈ ਅੰਕ ਸਮਾਵੈ ਆਸਾ ਮਹਿਲਾ ਪੰညਾ ਪ੍ਰਭ ਹੋਏ ਕਿਰਪਾਲ ਤਾਂ ਇਹੋ ਮਨ ਲਈ ਸਤਗੁਰ ਸੇ ਸਭੈ ਫਲ ਪਾਈ ਮਨ ਕਿਉਂ ਬੈਰਾਗ ਕਰਹਿਗਾ ਸਤਗੁਰ ਮੇਰਾ ਪੂਰਾ मनसा का दाता सब सुख निधान अमृत सर सद ही भरपूरा रहाओ चरण कमल रिद अंतर धारे प्रगति ज्योत मिले राम प्यारे पंच सखी मिल मंगल गाया अनहद वाणी नाद बजाया गुरु नानक तुठा मिलिया हर राय सुख रैण मेहाणी सहज सुभाए ਅਸਾ ਮਹਲਾ ਪੰਜਵਾਂ ਕਰ ਕਿਰਪਾ ਹਰ ਪ੍ਰਗਟਿ ਆਇਆ ਮਿਲ ਸਤਗੁਰ ਧਨ ਪੂਰਾ ਪਾਇਆ ਐਸਾ ਹਰ ਧਨ ਸੰਚੀਐ ਭਾਈ ਪਾਏ ਨਾ ਜਲੇ ਜਲ ਨਹੀਂ ਡੂਬੈ ਸੰਗਤ ਛੋੜ ਕਰ ਕਤਹੋ ਨ ਜਾਈ ਰਹਾਉ ਟੋਟ ਨ ਆਵੈ ਨਿਖੁਟ ਨ ਜਾਏ ਖਾਏ ਖਰਚ ਮਨ ਰਹਿਆ ਅਗਾਏ ਸੋ ਸਚ ਸਾਹੋ ਜਿਸ ਕਰ ਹਰ ਤਨ ਸੰਚਾਣਾ ਇਸ ਧਨ ਤੇ ਸਭ ਜਗ ਵਰਸਾਣਾ ਤិន ਹਰ ਧਨ ਪਾਇਆ ਜਿਸ ਪੁਰਬ ਲਿਖੇ ਕਾਲਹਿਣਾ ਜਨ ਨਾਨਕ ਅੰਤ ਵਾਰ ਨਾਮ ਗਹਿਣਾ ਆਸਾ ਮਹਲਾ 5 ਜੈਸੇ ਕਿਰਸਾਨ ਬੋਵੇ ਕਿਰਸਾਨੀ ਕਾਚੀ ਪਾਕੀ ਬਾਢ ਪ੍ਰਾਨੀ ਜੋ ਜਨਮੈ ਸੋ ਜਨਹੁ ਮੂਆ ਗੋਵਿੰਦ ਭਗਤ ਅਸਥਿਰ ਹੈ ਥੀਆ ਰਹਾਉ ਦਿਨ ਤੇ ਸਰ ਪਰ ਪੌਸੀ ਰਾਤ ਰਹਿਣ ਗਈ ਫਿਰ ਹੋਏ ਪ੍ਰਭਾਤ ਮਾਇਆ ਮੋਹ ਸੋਏ ਰਹੇ ਅਭਾਗੇ ਗੁਰ ਪ੍ਰਸਾਦ ਕੋ ਵਿਰਲਾ ਜਾਗੈ ਕਹੋ ਨਾਨਕ ਗੁਣ ਗਾਈ ਹੈ ਨੀਤ ਮੁਖ ਉਜਲ ਹੋਏ ਨਿਰਮਲ ਚੀਤ ਅਸਮ ਹਲਾ ਪੰਜਵਾ ਨਉ ਨਿਦ ਤੇਰਾ ਸਗਲ ਨਿਧਾਨ ਇੱਛਾ ਪੂਰਕ ਰਖੈ ਨਿਦਾਨ ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ ਤੂੰ ਮਨ ਵਸਿਆ ਲੱਗੈ ਨਾ ਦੁਖਾ ਰਹਾਉ ਜੋ ਤੂੰ ਕਰਹਿ ਸੋਈ ਪ੍ਰਵਾਨ ਸਾਚੇ ਸਾਹਿਬ ਤੇਰਾ ਸੱਚ ਫੁਰਮਾਨ ਜਾ ਤਦ ਪਾਵੈ ਤਾਂ ਹਰ ਗੁਣ ਗਾਉ ਤੇਰਾ ਘਰ ਸਦਾ ਸਦਾ ਹੈ ਨਿਆਉ ਸਾਚੇ ਸਾਹਿਬ ਅਲਖ ਅਭੇਵ ਨਾਨਕ ਲਾਇਆ ਲਾਗਾ ਸੇਵ ਆਸਾ ਮਹਲਾ ਪੰਜਵਾਂ ਨਿਕਟ ਜੀ ਕੈ ਸਦ ਹੀ ਸੰਗਾ ਕੁਦਰਤ ਵਰਤੈ ਰੂਪ ਅਰ ਰੰਗਾ ਕਰਾਇਆ ਨਾ ਝੁਰੈ ਨਾ ਮਨ ਰੋਵਨ ਹਾਰਾ ਅਵਨਾਸੀ ਅਵਿਗਤ ਅਗੋਚਰ ਸਦਾ ਸਲਾਮਤ ਖਸਮ ਹਮਾਰਾ ਰਹਾਉ ਤੇਰੇ ਦਾਸ ਰੇ ਕਉ ਕਿਸ ਕੀ ਕਾਣ ਜਿਸ ਕੀ ਮੀਰਾ ਰੱਖੈ ਆਣ ਜੋ ਲੌੜਾ ਪ੍ਰਭ ਕੀਆ ਅਜਾਤ ਤਿਸ ਲੌੜੇ ਕਉ ਕਿਸ ਕੀ ਤਾਤ ਵੇ ਮੋਹਤਾਜ ਵੇ ਪ੍ਰਵਾਹੋ ਨਾਨਕ ਦਾਸ ਕਹੋ ਗੁਰਵਾਹੋ ਆਸਾ ਮਹਲਾ ਪੰਜਵਾਂ ਹਰ ਰਸ ਛੋੜ ਹੋਛੈ ਰਸ ਮਤਾ ਕਰ ਮਹਿ ਵਸਤ ਬਾਹਰ ਉਠ ਜਾਤਾ ਸੁਨੀ ਨਾ ਜਾਈ ਸਚ ਅੰਮ੍ਰਿਤ ਕਥਾ ਰਾਰ ਕਰਤ ਝੂਠੀ ਲਗ ਗਾਥਾ ਰਹਾਉ ਵਜਹੋ ਸਾਹਿਬ ਕਾ ਸੇਵ ਬਿਰਾਨੀ ਐਸੇ ਗੁਨ ਹੈ ਅਛਾ ਦੇਉ ਪ੍ਰਾਨੀ ਤਿਸ ਸਿਓ ਲੋਕ ਜੋ ਸਦ ਹੀ ਸੰਗੀ ਕਾਮਨਾ ਆਵੈ ਸੋ ਫਿਰ ਫਿਰ ਮੰਗੀ ਕਹੋ ਨਾਨਕ ਪ੍ਰਭ ਦੀਨ ਦਇਆਲਾ ਜਿਉਂ ਭਾਵੇ ਤਿਉਂ ਕਰ ਪ੍ਰਤਪਾਲਾ ਆਸਾ ਮਹਲਾ ਪੰਜਵਾਂ ਜੀਅ ਪ੍ਰਾਨ ਧਨ ਹਰ ਕੋ ਨਾਮ ਈਹਾਂ ਉਹਾਂ ਓਨ ਸੰਗ ਕਾਮ ਬਿਨ ਹਰ ਨਾਮ ਔਰ ਸਭ ਥੋੜਾ ਤ੍ਰਿਪਤ ਅਘਾਵੈ ਹਰ ਦਰਸ਼ਨ ਮਨ ਮੋਰਾ ਰਹਾਉ ਭਗਤ ਪੰਡਾਰ ਗੁਰਬਾਣੀ ਲਾਲ ਗਾਵਤ ਸੁਨਤ ਕਮਾਵਤ નિਹਾਲ ਚਰਨ ਕਮਲ ਸਿਓ ਲਾਗੋ ਮਾਨ ਸਤਗੁਰ ਤੂਠੈ ਕਿਨੋ ਦਾਨ ਨਾਨਕ ਕਉ ਗੁਰ ਦੀਖਿਆ ਦੀਨ ਪ੍ਰਭ ਅਬਨਾਸੀ ਘਟ ਘਟ ਚੀਨ ਆਸਾ ਮਹਲਾ 5 ਅਨੰਦ ਬਿਨੋਦ ਭਰੇ ਪੁਰ ਧਾਰਿਆ ਆਪਣਾ ਕਾਰਜ ਆਪ ਸਵਾਰਿਆ ਪੂਰ ਸਮਗਰੀ ਪੂਰੇ ਠਾਕੁਰ ਕੀ ਭਰਪੁਰ ਧਾਰ ਰਹੀ ਸੋਭ ਜਾ ਕੀ ਰਹਾਉ ਨਾਮ ਨਿਧਾਨ ਜਾ ਕੀ ਨਿਰਮਲ ਸੋਏ ਆਪੇ ਕਰਤਾ ਅਵਰ ਨ ਕੋਈ ਜੀਅ ਜੰਤ ਸਭ ਤਾਕੈ ਹਾਥ ਰਵ ਰਿਹਾ ਪ੍ਰਭ ਸਭ ਕੈ ਸਾਥ ਪੂਰਾ ਗੁਰ ਪੂਰੀ ਬਣਤ ਬਣਾਈ ਨਾਨਕ ਭਗਤ ਮਿਲੀ ਵੜਿਆਈ ਆਸਾ ਮਹੱਲਾ ਪੰਜਵਾ ਗੁਰ ਕੈ ਸ਼ਬਦ ਬਣਾ ਬੋ ਇਹੋ ਮਨ ਗੁਰ ਕਾ ਦਰਸ਼ਨ ਸੰਚੋ ਹਰ ਧਨ ਊਤਮ ਮਤ ਮੇਰੇ ਹਿਰਦੈ ਤੂੰ ਆਓ ਧਿਆਵੋ ਗਾਵੋ ਗੁਣ ਗੋਵਿੰਦਾ ਅਤਪ੍ਰੀਤਮ ਮੋਹਿ ਲਾਗੈ ਨਾ ਰਹਾਉ ਤ੍ਰਿਪਤ ਅਗਾਵਨ ਸਾਚੈ ਨਾਏ 68 ਮੱਜਨ ਸੰਤ ਧੂਰਾਏ ਸਭ ਮਹਿ ਜਾਨਉ ਕਰਤਾ ਏਕ ਸਾਧ ਸੰਗਤ ਮਿਲ ਬੁੱਧ ਬਿਬੇਕ ਦਾਸ ਸਗਲ ਕਾ ਛੋੜ ਅਬਮਾਨ ਨਾਨਕ ਕਉ ਗੁਰ ਦੀਨੋ ਦਾਨ ਆਸਾ ਮਹਿਲਾ ਪੰਜਵਾ ਬੁੱਧ ਪ੍ਰਗਾਸ ਭਈ ਮਤ ਪੂਰੀ ਤਾਤੇ ਬਿਨਸੀ ਦੁਰਮਤ ਦੂਰੀ ਐਸੀ ਗੁਰਮਤ ਪਾਈ ਹਲੇ ਬੂੜਤ ਕੋਰ ਅੰਧ ਕੂਪ ਮਹਿ ਨਿਕਸਿਓ ਮੇਰੇ ਭਾਈ ਰੇ ਰਹਾਉ ਮਹਾ ਅਗਹ ਅਗਨ ਕਾ ਸਾਗਰ ਗੁਰ ਬੋਹਿਥ ਤਾਰੇ ਰਤਨਾਗਰ ਦੁਤਰ ਅੰਧ ਵਿਖਮ ਇਹ ਮਾਇਆ ਗੁਰ ਪੂਰੈ ਪ੍ਰਗਟ ਮਾਰਗ ਦਿਖਾਇਆ ਜਾਪ ਤਾਪ ਕਛੁ ਉਕਤ ਨਾ ਮੋਰੀ ਗੁਰ ਨਾਨਕ ਸਰਣਾਗਤ ਤੋਰੀ ਆਸਾ ਮਹਲਾ ਪੰਜਵਾਂ ੩ ਪਦੇ ਦੂਜਾ ਹਰ ਰਸ ਪੀਵਤ ਸਦ ਹੀ ਰਾਤਾ ਆਨ ਰਸਾ ਖਿਨ ਮੈਂ ਲਹਿ ਜਾਤਾ ਹਰ ਰਸ ਕੇ ਮਾਤੇ ਮਨ ਸਦਾ ਆਨੰਦ ਆਨ ਰਸਾ ਮੇ ਵਿਆਪੈ ਚਿੰਦ ਹਰ ਰਸ ਪੀਵੈ ਅਲਮਸਤ ਮਤਵਾਰਾ ਆਨ ਰਸਾ ਸਭ ਹੋ ਛੇਰੇ ਰਹਾਉ ਹਰ ਰਸ ਕੀ ਕੀਮਤ ਕਹੀ ਨਾ ਜਾਏ ਹਰ ਰਸ ਸਾਧੂ ਹਟ ਸਮਾਏ ਲੱਖ ਕਰੋਰੀ ਮਿਲੈ ਨਾ ਕਹੇ ਜਿਸੈ ਪ੍ਰਾਪਤ ਤਿਸ ਹੀ ਦੇਹ ਨਾਨਕ ਚਾਖ ਭਏ ਬਿਸਮਾਦ ਨਾਨਕ ਗੁਰ ਤੇ ਆਇਆ ਸਾਦ ੀਤ ਊਤ ਕਤ ਛੋੜ ਨਾ ਜਾਏ ਨਾਨਕ ਗੀਦਾ ਹਰ ਰਸ ਮਾਹੇ ਆਸਾ ਮਹਿਲਾ ਪੰਜਵਾ ਕਾਮ ਕ੍ਰੋਧ ਲੋਭ ਮੋਹ ਮਿਟਾਵੈ ਛੁਟਕੈ ਦੁਰਮਤ ਆਪਣੀ ਧਾਰੀ ਹੋਏ ਨਿਮਾਣੀ ਸੇਵ ਕਮਾਵਹਿ ਤਾਂ ਪ੍ਰੀਤਮ ਹੋਵਹਿ ਮਨ ਪਿਆਰੀ ਸੁਣ ਸੁੰਦਰ ਸਾਧੂ ਬਚਨ ਉਧਾਰੀ ਦੁਖ ਭੂਖ ਮਿਟੈ ਤੇਰੋ ਸਹਸਾ ਸੁਖ ਪਾਵੈ ਤੂੰ ਸੁਖਮਨ ਨਾਰੀ ਰਹਾਉ ਚਰਨ ਪਖਾਰ ਕਰੋ ਗੁਰ ਸੇਵਾ ਆਤਮ ਸੁਧ ਬਖਤੀਆਸ ਨਿਵਾਰੀ ਦਾਸਨ ਕੀ ਹੋਏ ਦਾਸ ਦਸਰੀ ਤਾਂ ਪਾਵਹਿ ਸੋਭਾ ਹਰ ਦੁਆਰੀ ਇਹੀ ਅਚਾਰ ਇਹੀ ਵਿਵਹਾਰਾ ਆਗਿਆ ਮਾਨ ਭਗਤ ਹੋਏ ਤੁਮਾਰੀ ਜੋ ਇਹ ਮੰਤਰ ਕਮਾਵੇ ਨਾਨਕ ਸੋ ਭਉਜਲ ਪਾਰ ਉਤਾਰੀ ਅਸੋ ਮਹੱਲਾ ਪੰਜਵਾ ਦੁੱਪ ਦੇ ਭਈ ਪ੍ਰਾਪਤ ਮਾਨੁਖ ਦੇ ਹੋਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰਾ ਕਿਤੈ ਨ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰਨ ਜਾਮ ਲਾਗ ਭਵ ਜਲ ਤਰਨ ਕੈ ਜਨਮ ਬ੍ਰਥਾ ਜਾਤ ਰੰਗ ਮਾਇਆ ਕੈ ਰਹਾਉ ਜਪ ਤਪ ਸੰਜਮ ਦਰਮ ਨਾ ਕਮਾਇ ਸੇਵਾ ਸਾਧ ਨਾ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਾਖੋ ਸਰਮਾ ਆਸਾ ਮਹਲਾ ਪੰਜਵਾ ਤੁਝ ਬਿਨ ਅਵਰ ਨਾਹੀ ਮੈਂ ਦੂਜਾ ਤੂੰ ਮੇਰੇ ਮਨ ਮਾਹੀ ਤੂੰ ਸਾਜਨ ਸੰਗੀ ਪ੍ਰਭ ਮੇਰਾ ਕਾਹੇ ਜੀ ਡਰਾਹੀ ਤੁਮਰੀ ਓਟ ਤੁਮਾਰੀ ਆਸਾ ਬੈਠਤ ਉਠਤ ਸੋਵਤ ਜਾਗਤ ਵਿਸਰ ਨਾਹੀ ਤੂੰ ਸਾਸ ਗਿਰਾਸਾ ਰਹਾਉ ਰਾਖ ਰਾਖ ਸ਼ਰਨ ਪ੍ਰਭ ਆਪਣੀ ਅਗਨ ਸਾਗਰ ਵਿਕਰਾਲਾ ਨਾਨਕ ਕੇ ਸੁਖ ਦਾਤੇ ਸਤਿਗੁਰ ਹਮ ਤੁਮਰੇ ਬਾਲ ਗੋਪਾਲਾ ਆਸਾ ਮਹਲਾ ਪੰਜਵਾਂ ਹਰ ਜਨ ਲੀਨੇ ਪ੍ਰਭ ਛਡਾਏ ਪ੍ਰੀਤਮ ਸਿਉ ਮੇਰੋ ਮਨ ਮੰਨਿਆ ਤਾਪ ਮੁਆ ਬਿਖ ਖਾਇ ਰਹਾਉ ਪਾਲਾ ਤਾਉ ਕਛੂ ਨ ਬਿਆਪੈ RAM ਨਾਮ ਗੁਣ ਗਾਏ ਢਾਕੀ ਕੋ ਚਿਤ ਕਛੂ ਨ ਲਾਗੇ ਚਰਨ ਕਮਲ ਸਰਨਾਏ ਸੰਤ ਪ੍ਰਸਾਦ ਭਏ ਕਿਰਪਾਲ ਹੋਏ ਆਪ ਸਹਾਏ ਗੁਣ ਨਿਧਾਨ ਨਿਤ ਗਾਵੇ ਨਾਨਕ ਸਹਿਸਾ ਦੁਖ ਮਿਟਾਏ ਆਸਾ ਮਹਲਾ 5ਵਾਂ ਔਖਦ ਖਾਇਓ ਹਰ ਕੋ ਨਾਉ ਸੁਖ ਪਾਏ ਦੁਖ ਬਿਨ ਸਿਆ ਥਾਉ ਤਾਪ ਗਿਆ ਬਚਨ ਗੁਰ ਪੂਰੇ ਆਨੰਦ ਭਇਆ ਸਭ ਮਿਟੇ ਵਿਸੂਰੇ ਰਹਾਉ ਜੀਅ ਜੰਤ ਸਗਲ ਸੁਖ ਪਾਇਆ ਪਾਰ ਬ੍ਰਹਮ ਨਾਨਕ ਮਨ ਧਾਇਆ ਆਸਾ ਮਹੱਲਾ ਪੰਜਵਾ ਬਾਂਛਤ ਨਾਹੀ ਸੋ ਬੇਲਾ ਆਈ ਬਿਨ ਹੁਕਮੈ ਕਿਉ ਬੁਜੈ ਬੁਝਾਈ ਠੰਡੀ ਤਾਤੀ ਮਿੱਟੀ ਖਾਈ ਉਹ ਨਾਂ ਵਾਲਾ ਬੁੱਢਾ ਭਾਈ ਰਹਾਉ ਨਾਨਕ ਦਾਸ ਸਾਧ ਸਰਣਾਈ ਗੁਰ ਪ੍ਰਸਾਦ ਪਾਉ ਪਾਰ ਪਰਾਈ ਆਸਾ ਮਹਿਲਾ ਪੰਜਵਾ ਸਦਾ ਸਦਾ ਆਤਮ ਪ੍ਰਗਾਸ ਸਾਧ ਸੰਗਤ ਹਰ ਚਰਨ ਨਿਵਾਸ RAM ਨਾਮ ਨਿਤ ਜਪ ਮਨ ਮੇਰੇ ਸੀਤਲ ਸ਼ਾਂਤ ਸਦਾ ਸੁਖ ਪਾਵਹਿ ਕਿਲ ਵਿਖ ਜਾਹਿ ਸਬੇ ਮਨ ਤੇਰੇ ਰਹਾਉ ਕਹੋ ਨਾਨਕ ਜਾਕੇ ਪੂਰਨ ਕਰਮ ਸਤਿਗੁਰ ਭੇਟੇ ਪੂਰਨ ਪਾਰ ਬ੍ਰਹਮ ਦੂਜੇ ਘਰ ਕੇ 34 ਆਸਾ ਮਹਲਾ 5 ਜਾ ਕਾ ਹਰਿ ਸੁਆਮੀ ਪ੍ਰਭ 베ਲੀ ਪੀੜ ਗਈ ਫਿਰ ਨਹੀਂ ਦੁਹੇਲੀ ਰਹਾਉ ਕਰ ਕਿਰਪਾ ਚਰਨ ਸੰਗ ਮੇਲੀ ਸੂਖ ਸਹਿਜ ਆਨੰਦ ਸੁਹੇਲੀ ਸਾਦ ਸੰਗ ਗੁਣ ਗਾਏ ਅਤੋਲੀ ਹਰ ਸਿਮਰਤ ਨਾਨਕ ਭਈ ਅਮੋਲੀ ਆਸਾ ਮਹਿਲਾ ਪੰਜਵਾ ਕਾਮ ਕ੍ਰੋਧ ਮਾਇਆ ਮਦ ਮਤਸਰ ਇਹ ਖੇਲਤ ਸਭ ਜੂਐ ਹਾਰੇ ਸਤ ਸੰਤੋਖ ਦਇਆ ਧਰਮ ਸਚ ਇਹੋ ਆਪਣੈ ਗ੍ਰਹਿ ਭੀਤਰ ਵਾਰੇ ਜਨਮ ਮਰਨ ਚੂਕੇ ਸਭ ਭਾਰੇ ਮਿਲਤ ਸੰਗ ਭਇਓ ਮਨ ਨਿਰਮਲ ਗੁਰ ਪੂਰਾ ਲੈਖਨ ਮਹਤਾਰੇ ਰਹਾਉ ਸਭ ਕੀ ਰੇਨ ਹੋਏ ਰਹਿ ਮਨੁਆ ਸਗਲੇ ਦੀਸ ਹੈ ਮੀਤ ਪਿਆਰੇ ਸਭ ਮੱਦੇ ਰਵਿਆ ਮੇਰਾ ਠਾਕੁਰ ਦਾਨ ਦੇਤ ਸਭ ਜੀ ਸਮਾਰੇ ਏਕੋ ਏਕ ਆਪ ਇਕ ਇਕ ਹੈ ਇਕ ਹੈ ਸਗਲਾ ਪਾਸਾਰੇ ਜਪ ਜਪ ਹੋਏ ਸਗਲ ਸਾਧ ਜਨ ਇਕ ਨਾਮ ਧਿਆਏ ਬਹੁਤ ਉਧਾਰੇ ਗਹਿਰ ਗੰਭੀਰ ਬੇਅੰਤ ਗੁਸਾਈ ਅੰਤ ਨਹੀਂ ਕਿਛ ਪਾਰ ਆਵਾਰੇ ਤੁਮਰੀ ਕਿਰਪਾ ਤੇ ਗੁਣ ਗਾਵੇ ਨਾਨਕ ਧਿਆਏ ਧਿਆਏ ਪ੍ਰਭ ਕੋ ਨਮਸਕਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ